ਹਾਜ਼ਰ ਦਾ ਸੱਚੀ ਜਮਾਂ ਦਾ ਸਦਕੇ ਨਾ ਜਾਵਾਂ ਮੁਸਤਫਾ ਦੇ ਫਰਮਾਨ ਕੋਲੋਂ ਤੇ ਹਜ਼ੂਰ ਦੇ ਬੁਲਾਵਣ ਕੋਲੋਂ। ਅੱਲਾ ਫਰਮਾਇਆ ਜਿਹਨੂੰ ਯਾਰ ਛੱਡ ਮਾਰ ਦੇਵੇ ਯਾਰ, ਜਿਹਨੂੰ ਸੱਦ ਮਾਰ ਦੇਵੇ, ਜਦੋਂ ਸੱਦ ਮਾਰ ਦੇਵੇ, ਜਿਸ ਵੇਲੇ ਸੱਦ ਮਾਰ ਦੇਵੇ। ਇਸਤਜੀਬੂ ਲਿਲਾਹੀ ਵਲਿਲ ਰਸੂਲ ਇਦਾ ਦਾਕੁਮ। ਓਏ ਬਖਤਾਂ ਵਾਲਿਆ, ਕਦੇ ਦਿਨ ਤੇ ਰਾਤ ਦੇ 24 ਘੰਟਿਆਂ ਵਿੱਚ ਉਡੀਕਾਂ ਲਾ ਕੇ ਬੈਠਾ ਕਰ ਮਦੀਨੇ ਵਾਲਾ। ਮਦੀਨੇ ਦੇ ਨਜ਼ਾਰੇ ਬਾਗ ਡਾਏ, ਮਦੀਨੇ ਦੇ ਨਜ਼ਾਰੇ ਬਾ ਲਦਾਏ। ਮੇਰਾ ਦਿਲ ਵੀ ਮੇਰੇ ਹੀ ਨਾਲ ਦਾਏ, ਮੇਰਾ ਦਿਲ ਵੀ ਮੇਰੇ ਹੀ ਨਾਲ ਦਾਏ। ਇਸਤਜੀਬੂ ਯਾ ਅਯੂਹੱਲਦੀਨਾ ਆਮਨੂ, ਇਸਤਜੀਬੂ ਨਹੀਂ ਸਮਝ ਆਈ ਤੇਰੇ ਮੈਂ ਕੀ ਕਿਹਾ ਹੈ, ਅੱਗੇ ਬਿਆਨ ਕਰਾਂਗਾ ਮੈਂ। ਇਸਤਜੀਬੂ ਦੇ ਵਿੱਚ ਵੇਖਿਆ ਤੇ ਬਾਅਦ ਵਿੱਚ ਉਲਮਾ ਨੇ, ਸੂਫੀਆ ਨੇ, ਔਲੀਆ ਨੇ, ਮੇਰੇ ਇਮਾਮ ਅਹਿਮਦ ਰਜ਼ਾ ਖਾਨ ਨੇ ਦੱਸਿਆ, ਫਰਮਾਇਆ ਤੈਨੂੰ ਕੀ ਪਤਾ ਹੈ ਇਸਤਜੀਬੂ ਦੇ ਵਿੱਚ ਹੁਕਮ ਕੀ ਹੈ। ਫਰਮਾਇਆ ਯਾਰ ਸਦ ਚਾ ਮਾਰੇ, ਤੂੰ ਕਿਆਮ ਵਿੱਚ ਹੋਵੇਂ ਤੂੰ ਰਕੂ ਵਿੱਚ ਹੋਵੇਂ ਤੇ ਐਵੇਂ ਟੁਰ ਪਵੀ, ਤੂੰ ਸਜਦੇ ਵਿੱਚ ਹੋਵੇਂ ਤੇ ਐਵੇਂ ਟੁਰ ਪਵੀ, ਤੂੰ ਅਤਹੀਆਤ ਵਿੱਚ ਹੋਵੇਂ ਐਵੇਂ ਟੁਰ ਪਵੀ। ਗੱਲ ਨਮਾਜ਼ ਦੀ ਨਹੀਂ ਰਹਿਣੀ, ਗੱਲ ਯਾਰ ਦੇ ਬੁਲਾਉਣ। ਚਲੋ ਤੈਨੂੰ ਸਮਝਾਉਣ ਵਾਸਤੇ ਕਹਿ ਦੇਵਾਂ ਨਿੱਕੀ ਜੀ ਤਫਸੀਲ। ਸਰਕਾਰ ਆਵਾਜ਼ ਦਿੱਤੀ, ਸੈਯਦਨਾ ਉਬੈ ਇਬਨੇ ਕਾਬ ਰਜ਼ੀ ਅੱਲਾਹੁ ਤਾਲਾ ਬੜਾ ਬਖਤਾਂ ਵਾਲਾ ਹੈ ਉਬੈ, ਜਿਹਨੂੰ ਹਜ਼ੂਰ ਆਪ ਸੱਦ ਮਾਰਿਆ ਯਾਰ। ਮਰਹਬਾ ਪਹਿਲੇ ਇਵੇਂ ਨਹੀਂ ਪੜ੍ਹਦਾ ਪਿਆ ਜਿਹੜਾ ਨਮਾਜ਼ ਦਾ ਤੂੰ ਹਸ਼ਰ ਕਰਦਾ, ਤੂੰ ਕਿਸਮ ਦੇ ਨਮਾਜ਼ ਹੈ, ਤੂੰ ਸਮਝਦਾ ਨਮਾਜ਼ ਹੈ। ਸੁਭਾਨ ਅੱਲਾਹ ਮਾ ਬਿਹਮਦਿਕ ਬਤਰ ਕਰ ਸਾਜ ਲਾ ਲਿਆ ਕਰ, ਕਿਹਦੇ ਨਾਲ ਗੱਲ ਕਰ ਰਿਹਾ ਹੈ, ਕਿਹਦੇ ਨਾਲ ਗੱਲ ਕਰ ਰਿਹਾ ਹੈ, ਉਹ ਕਿਹਦੇ ਨਾਲ ਗੱਲ ਕਰ ਰਿਹਾ ਹੈ, ਕਿੱਥੇ ਖੜਾ ਹੈ। ਅਲਹਮਦੁਲਿਲਾਹ ਨਾਲ ਹੀ ਮੋਬਾਈਲ ਬੰਦ ਕਰਦਾ ਪਿਆ, ਅਵਲ ਤੇ ਬੈਲ ਬੰਦ ਨਹੀਂ ਕਰਦੇ, ਜੇ ਬੈਲ ਬੰਦ ਨਾ ਕਰਨ ਤੇ ਵਾਈਬ੍ਰੇਸ਼ਨ ਤੇ ਲਾ ਲੈਣ ਤਾਂ ਕਿ ਪਤਾ ਲੱਗ ਜਾਵੇ ਤੂੰ ਉਹਦੇ ਵੱਲੇ ਕਿੰਨਾ ਹੈ ਤੇ ਇਹਦੇ ਵੱਲੇ ਕਿੰਨਾ ਹੈ, ਇਹ ਤਾਂ ਫੈਸਲਾ ਕਰਨਾ। ਇਹ ਬੜੇ ਖੁਸ਼ੂ ਵੇਸੀ, ਬੜੇ ਖਜ਼ੂ ਵੇਸੀ, ਬੜੇ ਇੱਜ਼ਤ ਵੇਸੀ। ਉਹ ਬਾਈ ਹਾਂ ਕਿਉਂ ਸੀ ਇਹ ਵੀ ਦੱਸ ਦੇਵਾਂ। ਇੱਕ ਉਬੈ ਨਹੀਂ, ਨਬੀ ਦਾ ਹਰ ਸਹਾਬੀ ਸੀ, ਜਿਸ ਦਿਨ ਦਾ ਸੁਣਿਆ ਨਾ ਨਮਾਜ਼ ਅਸੀਂ ਪੜ੍ਹਦੇ ਹਾਂ ਪਹਿਰਾ ਆਮਨਾ ਦਾ ਆਪ ਦਿੰਦਾ ਹੈ। ਵੱਲਾਹਿ ਲਾ ਯਖਾਲ ਯਰਕੁਮ ਵਲਾ ਤੁਰਕੁਮ, ਮਾਂ ਬਾਤ ਕੋਈ ਸਮਝੇ
ਤੁਸੀਂ ਨਮਾਜ਼ ਪੜ੍ਹਦੇ ਹੋਵੇ ਤੇ ਮੁਹੰਮਦ ਨੂੰ ਪਤਾ ਨਹੀਂ, ਫਰਮਾ ਤੁਹਾਡੇ ਰਕੂ ਤੇ ਵੀ ਮੁਹੰਮਦ ਦੀ ਨਜ਼ਰ ਹੈ, ਤੇਰੇ ਦਿਲ ਦੀ ਹਾਲਤ ਤੇ ਖਸ਼ੂ ਤੇ ਵੀ। ਆਵਾਜ਼ ਪੈ ਗਈ, ਜਿਹੜੇ ਆਵਾਜ਼ ਪੈ ਗਈ ਫਿਰ ਕਿਹੜਾ ਖਸ਼ੂ, ਫਿਰ ਕਿਹੜਾ ਖਸ਼ੂ, ਫਿਰ ਕਿਹੜੀ ਅਥਾਈ ਯਾਦ। ਗੱਲ ਪੱਲੇ ਬੰਨੀ, ਮੈਂ ਇਹਦੀ ਤਸਦੀਕ ਕਰਾਂਗਾ। ਮੈਂ ਤੂੰ ਮੈਨੂੰ ਦਾਤ ਦੇਵੇ ਨਾ ਦੇਵੇ ਕਿ ਬਿਲਾਸਨੀ ਸਾਹਿਬ ਜ਼ਰੂਰ ਦੇਣਗੇ। ਉਬੈ ਇਬਨ ਕਾਬ ਨੂੰ ਆਵਾਜ਼ ਦਿੱਤੀ ਮੇਰੇ ਰਸੂਲ ਨੇ, ਆਵਾਜ਼ ਕੰਨ 'ਚ ਪੈ ਗਈ, ਫੌਰਨ ਨਮਾਜ਼ ਛੱਡੀ ਨਹੀਂ, ਮੈਂ ਤੋੜੀ ਨਹੀਂ ਕਿਹਾ। ਇਸ ਵਾਸਤੇ ਕਿ ਜਦੋਂ ਸਾਡੇ ਇਹ ਮਾਰੇ ਫਿਰ ਨਮਾਜ਼ ਟੁੱਟਦੀ ਨਹੀਂ ਆ ਯਾਰ, ਜਦੋਂ ਸਾਡੇ ਇਹ ਮਾਰੇ ਨਾ ਫਿਰ ਨਮਾਜ਼ ਜਲਦੀ ਜਲਦੀ ਪੜ੍ਹੀ। ਸਲਾਮ ਲੱਭਾਈ ਕਵਾ ਸਾਦੀ ਕਿ ਯਾਰ ਰਸੂਲ ਅੱਲਾਹ, ਫਰਮਾਓ ਬਈ ਮੈਨੇ ਤੁਝੇ ਆਵਾਜ਼ ਦੀ, ਆਨੇ ਮੈਂ ਦੇਰ ਕਿਉਂ ਕੀ। ਸੁਭਾਨ ਅੱਲਾਹ, ਜਿਨ੍ਹਾਂ ਨੂੰ ਪਿੱਛੇ ਸਮਝ ਆਈ ਉਹ ਵੀ ਆਖੋ ਸੁਭਾਨ ਅੱਲਾਹ, ਸੁਭਾਨ ਅੱਲਾਹ। ਜੁਮਲਾ ਸੁਣ, ਉਹ ਬਾਈ ਆਵਾਜ਼ ਮੈਨੇ ਦੀ ਤੋ ਦੇਰ ਕਿਉਂ ਕੀ। ਅਰਜ਼ ਕੀ ਯਾ ਰਸੂਲ ਅੱਲਾਹ ਸੱਲੱਲਾਹੁ ਅਲੈਹਿ ਵਸੱਲਮ, ਹਜ਼ੂਰ ਜਾਨ ਬੂਝ ਕਰ ਦੇਰ ਨਹੀਂ ਕੀ, ਇਰਾਦਾ ਤਨ ਕੋਈ ਤਾਖੀਰ ਨਹੀਂ ਕੀ, ਇਤਫਾਕ ਐਸਾ ਹੁਆ ਕਿ ਜਬ ਆਪ ਨੇ ਮੁਝੇ ਆਵਾਜ਼ ਦੀ ਤਬ ਮੈਂ ਨਮਾਜ਼ ਪੜ੍ਹ ਰਹਾ ਥਾ, ਮੇਰਾ ਹਾਜ਼ਰੀ ਮੇਂ ਤਾਖੀਰ ਕਾ ਉਜ਼ਰ ਨਮਾਜ਼ ਮੇਂ ਮਸ਼ਗੂਲੀਅਤ ਥਾ, ਵਗਰਨਾ ਮੁਝੇ ਹਾਜ਼ਰ ਹੋਏ ਬਗੈਰ ਕਿਸੀ ਤਾਖੀਰ ਕੇ ਕੋਈ ਚਾਰਾ ਨਹੀਂ। ਫਰਮਾਓ ਬਈ ਹਾਲੇ ਇਬਤਦਾਜ ਪੜ੍ਹਦਾ ਵਧਾ ਨਾ, ਨਹੀਂ ਸਮਝ ਆਈ ਤੈਨੂੰ ਮੈਂ ਕੀ। ਵਾਹ ਵਾਹ ਅੱਲਾਹ ਅੱਲਾਹ, ਤੂੰ ਹਾਲੇ ਦਰਜਾ ਸਾਨਵੀ ਵਾਲਾ ਤਾਲਬ ਇਲਮ ਹੈ ਨਾ, ਤੂੰ ਹਮੇਸ਼ਾ ਖਾਸਾ ਵਾਲਾ, ਤੂੰ ਹਮੇਸ਼ਾ ਆਲੀਆ ਵਾਲਾ, ਤੂੰ ਹਮੇਸ਼ਾ ਆਲਮੀਆ ਵਾਲਾ। ਫਰਮਾ ਸੁਣ, ਤੂੰ ਨਮਾਜ਼ ਦੇ ਵਿੱਚ ਮਸਰੂਫੀਅਤ ਦੀ ਬਿਨਾ ਉੱਤੇ ਮੁਹੰਮਦ ਦੀ ਬਾਰਗਾਹ ਵਿੱਚ ਹਾਜ਼ਰੀ ਤੋਂ ਤਾਖੀਰ ਕੀਤੀ ਹੈ, ਫਰਮਾਇਆ ਇੱਥੇ ਬਹਿ ਜਾ, ਇਹ ਵੇਖ ਕੌਣ ਹੈ, ਇਹ ਜਬਰੀਲ ਹੱਥ ਬੰਨ ਕੇ ਖੜਾ ਆਦਾ ਪਿਆ ਹੈ। ਅੱਜ ਦੀ ਗੱਲ ਨਹੀਂ, ਕਿਆਮਤ ਤੱਕ ਮੇਰਾ ਯਾਰ ਜਦੋਂ ਵੀ ਸਾਥ ਰਵੇ, ਉਹ ਭਾਵੇਂ ਨਮਾਜ਼ ਹੋਵੇ, ਭਾਵੇਂ ਰੱਖੂ ਹੋਵੇ, ਭਾਵੇਂ ਸਜਦਾ ਹੋਵੇ, ਉਹ ਸਜਦੇ ਇੱਕ ਪਾਸੇ ਯਾਰ ਦਾ ਸਾਡੇ ਇੱਕ ਪਾਸੇ। ਅੱਲਾਹ ਸੁਭਾਨ ਅੱਲਾਹ, ਅਗਲੀ ਗੱਲ ਸੁਣੀ, ਪੱਲੇ ਵੀ ਕਦੇ ਬੰਨਿਆ ਕਰ। ਐਨ ਹਾਲਤ ਨਮਾਜ਼ ਵਿੱਚ ਹਜ਼ੂਰ ਜਿਹਨੂੰ ਬੁਲਾ ਲਵਣ, ਉਹ ਨਮਾਜ਼ ਛੱਡ ਕੇ ਨਾ ਜਾਵੇ, ਉਹ ਉਵੇਂ ਹੀ ਆਵੇ ਜਿਸ ਹਾਲਤ ਵਿੱਚ ਛੱਡ ਪਿਆ ਹੋਵੇ। ਸਮਝਣ ਦੀ ਕੋਸ਼ਿਸ਼ ਕਰ, ਮੈਂ ਸਮਝਾ ਕੇ ਦੇਣਾ ਤੈਨੂੰ। ਸੁਭਾਨ ਅੱਲਾਹ ਸੁਭਾਨ ਅੱਲਾਹ, ਵਾਹ ਅੱਲਾਹ ਅੱਲਾਹ ਅੱਲਾਹ। ਆਵਾਜ਼ ਪੈ ਗਈ, ਯਾ ਅੱਲਾਹ ਕੀ ਪ੍ਰਿਹਾਏ, ਫਰਮਾਸ ਦਿੱਤਾ ਨਾ ਵੀ ਐਵੇਂ ਜਾਵੀਂ। ਆਹ ਹਾਏ ਹਾਏ ਅੱਲਾਹ ਅੱਲਾਹ ਅੱਲਾਹ, ਪਤਾ ਚਲਾ ਉਮਤ ਕੇ ਫਕਹਾਂ ਯਾ ਉਲਮਾ ਇਸ ਬਾਤ ਪਰ ਮੁਤਫਿਕ ਹੋ ਗਏ, ਐਨ ਹਾਲਤ ਨਮਾਜ਼ ਮੇਂ ਮੁਸਤਫਾ ਕੀ ਆਵਾਜ਼ ਆ ਜਾਏ ਤੋ ਫਿਰ ਜਿਸ ਹਾਲਤ ਮੇਂ ਹੈ ਵੋ ਹਾਲਤ ਕਿਆਮ ਕੀ ਤੋ ਕਿਆ ਔਰ ਰਕੂ ਕੀ ਕਿਆ, ਤੂੰ ਸਜਦੇ ਮੇਂ ਕਿਉਂ ਨਾ ਹੋ, ਨਾਕ ਵੀ ਜ਼ਮੀਨ ਪਰ ਹੋ, ਮੁਸਤਫਾ ਕੀ ਬਾਰਗਾਹ ਮੇਂ ਜਾ ਤਾਕੇ ਤੁਝੇ ਪਤਾ ਚਲ ਜਾਏ, ਓ ਬਰੇਲੀ ਕੇ ਤਾਜਦਾਰ ਨੇ ਐਸੇ ਹੀ ਨਹੀਂ ਕਹਾ, ਸਾਬਤ ਹੁਆ ਕਿ ਜੁਮਲਾ ਫਰਾਇਜ਼ ਫਰੂ ਹੈ, ਅਸਲੁਲ ਉਸੂਲ ਬੰਦਗੀ। ਅੱਲਾ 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 ਸੁਭਾਨ ਅੱਲਾ ਸੁਭਾਨ ਅੱਲਾ। ਮੈਂ ਪਾਸੇ ਆ ਜਾ, ਇਹ ਤੋਂ ਬਾਈ ਆਪਣੇ ਕਾਬੇ ਇਹ ਤਾਂ ਨਮਾਜ਼ ਪੜ੍ਹਦਾ ਪਿਆ ਸੀ।
ਉਹਨੂੰ ਨਸੀਹਤ ਹੋ ਗਈ। ਉਹ ਪੰਜਾਬੀ ਚੱਕਾ ਨੂੰ ਸਬਕ ਮਿਲ ਗਿਆ ਨਾ, ਉਹ ਚੱਕਾ ਪਿੱਛਾ ਤੋਂ ਮੇਰੀ ਤੌਬਾ ਸੋਹਣਾ, ਪਿੱਛਾ ਤੋਂ ਮੇਰੀ ਤੌਬਾ। ਸਾਡੇ ਤੂੰ ਮਾਰੇ ਜੁਮਲਾ ਸਖਤੀ ਤੇ ਇੱਕ ਵਾਰੀ ਮੈਂ ਕਹਿਣਾ ਹੈ ਤਾਂ ਮੈਨੂੰ ਕੁਝ ਨਾ ਆਖੀ, ਸਾਡੇ ਤੂੰ ਮਾਰੇ ਉਹ ਕਿਹੜਾ ਕਾਫਰ ਹੋਵੇ ਜਿਹੜਾ ਮੁੜ ਤਾਈ ਆ ਪੜਦਾ ਰਵੇ। ਸਾਡੇ ਤੂੰ ਮਾਰੇ ਸੋਹਣਾ ਉਹ ਕਿਹੜਾ ਕਾਫਰ ਹੋਵੇ ਜਿਹੜਾ ਤਾਈ ਆ ਚਿੰਤ ਲੱਗਿਆ ਰਵੇ। ਇਹ ਉਬੈ ਇਬਨ ਕਾਬ ਦੂਜੇ ਪਾਸੇ ਆ ਜਾ, ਇਹ ਝੋਲੀ ਕਹਿੰਦੀ ਅਲੀ ਪਾਕ ਦੀ, ਇਹੀ ਝੋਲੀ ਅਲੀ ਪਾਕ ਦੀ ਤੇ ਇਹੀ ਸਰ ਨਬੀ ਪਾਕ ਦਾ। ਤੜਾ ਘੜੀਆਂ ਤਾਂ ਕੋਈ ਆਈਆਂ, ਅਸਾਂ ਤਾਂ ਘੜੀ ਵੇਖ ਕੇ ਵੀ ਨਹੀਂ ਸੀ ਪੜਦੇ, ਉਹਨਾਂ ਨੂੰ ਤਾਂ ਟਾਈਮ ਆਪੇ ਪਤਾ ਲੱਗ ਜਾਂਦਾ। ਅਲੀ ਸੋਚਿਆ, ਅਲੀ ਸੋਚਿਆ ਨਮਾਜ਼ ਦੇ ਅਸਰ ਦੀ ਇਹ ਪੜ ਆਇਆ ਨਹੀਂ ਸਮਝ ਆ, ਇਹ ਪੜ ਆਇਆ ਤਾਂ ਮੈਂ ਤਾਂ ਅੱਜ ਪੜ੍ਹਨੀ ਹੈ। ਜਿਹਨੇ ਹੁਣ ਵੀ ਵਾਹ ਵਾਹ ਨਹੀਂ ਕੀ ਉਹਦੀ ਵਾਹ ਵਾਹ ਮਰੀ ਹੋਈ ਹੈ। ਸੁਭਾਨ ਅੱਲਾਹ, ਕੀ ਬਾਤ ਹੈ ਉਮਰ ਦਰਾਜ਼ ਹੋ ਗਈ। ਤਵੱਜਾ ਕਰ ਯਾਰ, ਤੂੰ ਪਤਾ ਨਹੀਂ ਕਿਹੜੇ ਮੌਲਵੀ ਸੁਣਦਾ ਰਿਹਾ, ਮੈਂ ਮੌਲਵੀ ਨਹੀਂ ਆ, ਮੈਂ ਤੈਨੂੰ ਅਸਰੀ ਸਾਹਿਬ ਕੀ ਬੁਲਾ ਫਸਾ ਦਿੱਤਾ ਵੀ ਤੂੰ ਸ਼ੋਰ ਕੋਟਾ ਆਗਾ, ਭਾਵੇਂ ਸੱਦਿਆ ਨਾ ਸੱਦਿਆ ਮੈਂ ਕਿਹੜਾ ਦਿਹਾੜੀਦਾਰ ਆ। ਇਹ ਵੇਖ ਨਾ, ਸੁਭਾਨ ਵਾਹ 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 ਵਾਹ, ਮਰਹਬਾ ਮਰਹਬਾ, ਚਿਹਰਾ ਹੈ ਮੁਸਤਫਾ ਦੇਖਤੇ ਹੈ। ਕਲਾਮ ਮੇਂ ਇਲਾਹੀ ਮੇਂ ਸ਼ਮਸ ਹੋ ਤੂੰ, ਉਧਰ ਹੀ ਸੇਜੀ ਉਧਰ ਵੀ ਸੂਰਜ ਹੈ ਨਾ, ਉਹ ਜਾ ਰਿਹਾ ਅਸਰ ਪੰਜ ਸਵਾ ਪੰਜ ਸਾਢੇ ਪੰਜ ਪੌਣੇ ਛੀ, ਇਹ ਮੈਨੂੰ ਇਹ ਹੁੰਦਾ ਹੈ ਅਲੀ ਨੂੰ ਕੁਝ ਵੀ ਨਹੀਂ ਹੋਇਆ ਹੈ। ਵਾਹ ਵਾਹ ਵਾਹ, ਮਰਹਬਾ ਮਰਹਬਾ, ਆਹਾ ਵਾਹ ਵਾਹ ਵਾਹ, ਉਮਰ ਦਾ ਰਾਜ਼ ਹੋ ਗਿਆ, ਕੀ ਬਾਤ। ਮੈਂ ਵੈਂਦਾ ਪਿਆ ਮੈਂ ਚਲਾ ਗਿਆ ਤਾਂ ਅਸਰ ਚਲੀ ਜਾਸੀ, ਅਲੀ ਨੂੰ ਪੁੱਛਿਆ ਉਹਦਾ ਮੁੱਢੋ ਨਾ ਖੜੋ ਕੱਲ ਦਾ ਜਾਦਾ ਫੜੇ ਲਗਾ। ਅੱਲਾ ਸੁਭਾਨ ਵਾਹ ਵਾਹ, ਮੈਂ ਕਿ ਤੇਰੀ ਮਿੰਨਤ ਕੀ ਨਾ ਕਰੇ ਖੜੋ ਤੀ ਜਾ। ਹੁਣ ਮੇਰੀ ਗੱਲ ਸੁਣੇ, ਅਲੀ ਦੇ ਦਿਲ ਚੋਂ ਆਵਾਜ਼ ਆਈ ਸੋਹਣਿਆ ਦੱਸ ਭਲਾ ਤੇਰੇ ਹੁੰਦਿਆਂ ਜੂ ਮੈਨੂੰ ਆਖੇ ਮੈਂ ਜਾਨਾ। ਕਿਆ ਬਾਤ ਹੈ, ਮਰਹਬਾ ਮਰਹਬਾ। ਅਲੀ ਤੂੰ ਬਾਬੇ ਮਦੀਨਾ ਤੁਰੀਲਮ ਹੈ, ਤੇਰੇ ਸੀਨੇ ਮੇਂ ਸ਼ਰੀਅਤ ਕਾ ਬਾਰੇ ਬੇਕਿਨਾਰ ਹੈ, ਤੂੰ ਹਾਫਜ਼ ਕੁਰਾਨ ਹੈ, ਇਨ ਸਲਾਤ ਕਾਨਤ ਅਲਲ ਮੁਮਿਨੀਨ ਕਿਤਾਬ ਮੌਕੂਤਾ, ਇਸਸੇ ਤੂੰ ਵਾਕਿਫ ਹੈ, ਤੁਝੇ ਪਤਾ ਨਹੀਂ ਅਗਰ ਯਹ ਗਰੂਬ ਹੋ ਗਿਆ ਤੋ ਅਸਰ ਕਜ਼ਾ ਆ ਜਾਏਗੀ, ਪਰ ਮੈਂ ਅੱਗੇ ਇਹਦੇ ਪਰ ਪੜ੍ਹਨੇ। ਵਾਹ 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 ਵਾਹ, ਅਲੀ ਮਸਲਾ ਦਾ ਦੱਸਤਾ ਕੀ ਏ, ਉਹਦਾ ਕਮਲਾ ਟੱਬਰ ਤੂੰ ਮੈਨੂੰ ਆਦਾ ਹੈ ਬਈ ਮੈਂ ਹੁਣ ਅਸਰ ਦੀ ਨਮਾਜ਼ ਕੀਤੇ ਇਹਨੂੰ ਜਗਾ ਦੇਵਾਂ, ਅਸਰ ਦੀ ਹਲੋ ਭਾਈ ਨੂੰ ਸਮਝ ਆ ਗਈ ਗੱਲ, ਉਹ ਜਿਹੜਾ ਤੁਹਾਡੇ ਨੂੰ ਕਮਰਾ ਟੱਬਰ ਨਹੀਂ ਉਹ ਆਖਿਆ ਸੁਭਾਨ ਅੱਲਾਹ।
ਮੇਰਾ ਟੱਬਰ ਤੂੰ ਮੈਨੂੰ ਆਦਾ ਬਈ ਨਮਾਜ਼ ਅਸਰ ਦੀ ਕਜ਼ਾ ਥੀਂਦੀ ਪਈ ਐ ਤੇ ਸੂਰਜ ਵਹਿੰਦਾ ਪਿਆ ਐ ਵਹਿੰਦੀ ਐ ਤੇ ਜਾਵੇ ਮੈਂ ਤਾਂ ਅੱਜਾ ਪੜ੍ਹਨੀ ਐ ਜਿਹੜੀ ਪੜ੍ਹਦਿਆਂ ਨਾ ਛੱਡ ਕੇ ਉਬਈ ਆਪਣੇ ਕਾਬ ਨਾਲ ਹੋਈ ਐ ਮੁੜ ਦੁਬਾਰਾ ਅੱਲਾ ਅੱਲਾ ਉਹ ਪੜਦਾ ਖੜਾ ਨਹੀਂ ਸਮਝ ਆਈ ਤੇ ਯਾਰ ਇੱਕ ਅਜਾ ਪੜ੍ਹਨੀ ਇੱਕ ਪੜਦਾ ਪਿਆ ਜ਼ਾਹਰੀ ਤੌਰ ਉੱਤੇ ਜਿਹੜਾ ਪੜਦਾ ਪਿਆ ਹੈ ਉਹ ਜ਼ਿਆਦਾ ਅਹਿਮੀਅਤ ਦਾ ਹਾਮਿਲ ਹੈ ਕਿ ਯਾਰ ਤੂੰ ਚੰਗਾ ਭਲਾ ਨਮਾਜ਼ ਪੜਦਾ ਪਿਆ ਤੇਰੇ ਕੰਨ 'ਚ ਆਵਾਜ਼ ਪਈ ਤੇ ਨਮਾਜ਼ ਛੱਡ ਦਿੱਤੀ ਮੈਂ ਛੱਡਾਂ ਨਮਾਜ਼ ਕਿਬਲਾ ਹਸਨੀ ਸਾਹਿਬ ਵਾਸਤੇ ਤੇ ਸ਼ਰੀਅਤ ਵੀ ਕਹਿੰਦੀ ਹੈ ਤਰੀਕਤ ਵੀ ਕਹਿੰਦੀ ਹੈ ਸ਼ੌਰ ਵੀ ਕਹਿੰਦਾ ਇਲਮ ਵੀ ਕਹਿੰਦਾ ਤੂੰ ਨੇ ਹਸਨੀ ਸਾਹਿਬ ਕੀ ਆਵਾਜ਼ ਹੋ ਕੇ ਨਮਾਜ਼ ਛੋੜ ਦੀ ਫਰਮਾਇਆ ਇਹ ਤੇਰਾ ਸ਼ੌਰ ਹੈ ਔਰ ਜਿਸ ਕੇ ਕਹਿਣੇ ਪੇ ਨਮਾਜ਼ ਕੋ ਛੋੜਨੇ ਕਾ ਹੁਕਮ ਹੈ ਵਹੀ ਤੋ ਮੇਰੀ ਕਾਇਨਾਤ ਕਾ ਹਜ਼ੂਰ ਹੈ ਅੱਲਾ ਅੱਲਾ ਸੁਭਾਨ ਅੱਲਾ ਯਾ ਇਹ ਹੈ ਕਿ ਤੂੰ ਨੇ ਨਮਾਜ਼ ਛੋੜੀ ਕਿਉਂ ਵਾਂ ਪੁੱਛ ਗੁੱਛ ਹੈ ਕਿ ਤੂੰ ਨੇ ਨਮਾਜ਼ ਛੋੜੀ ਕਿਉਂ ਨਹੀਂ ਛੋੜ ਦੀ ਨਹੀਂ ਪੜਦਾ ਮੈਂ ਨਹੀਂ ਪੜਦਾ ਸੁਣੀਆਂ ਨਹੀਂ ਗੱਲਾਂ ਬੇਦਾਰ ਹੋ ਗਏ ਨਬੀ ਪਾਕ ਅਲੀ ਦਾ ਚਿਹਰਾ ਦੇਖਿਆ ਪਰ ਮੈਂ ਅਲੀ ਕੋਈ ਗੱਲ ਮੈਂ ਤੂੰ ਲੁਕਾਈ ਬੈਠਾ ਹੈ ਤੂੰ ਕੋਈ ਗੱਲ ਮੇਰੇ ਕੋਲ ਲੁਕਾਈ ਬੈਠਾ ਹੈ ਤੇ ਤੇਰੇ ਬੋਲਣ ਤੋਂ ਪਹਿਲੇ ਮੈਂ ਮੁਹੰਮਦ ਬੋਲ ਪੈਂਦਾ ਜੇ ਖੁਦਾ ਹੀ ਮੈਥੋਂ ਕੁਝ ਨਹੀਂ ਲੁਕਾਇਆ ਤੂੰ ਕੌਣ ਇਹੋ ਤਾਂ ਬਰੇਲੀ ਦਾ ਤਾਜਦਾਰ ਆਦਾ ਜਾਂ ਸਾਡੇ ਅਕੀਦੇ ਵਿੱਚ ਪਹਾੜ ਤੋਂ ਜ਼ਿਆਦਾ ਮਜ਼ਬੂਤ ਹਰ ਕੋਈ ਗੈਬ ਭਲਾ ਤੂੰ ਇਸੇ ਨਿਹਾਂ ਹੋ ਕੈਸੇ ਜਬ ਖੁਦਾ ਹੀ ਨਾ ਚੁਮਾ ਤੁਮ ਤੇ ਕਰੋੜੋਂ ਦਿਨ ਸਰ ਅਰਸ਼ ਪਰ ਹੈ ਤੇਰੀ ਨਜ਼ਰ ਸਰ ਅਰਸ਼ ਪਰ ਹੈ ਤੇਰੀ ਗੁਜ਼ਰ ਦਿਲੇ ਫਰਸ਼ ਪਰ ਹੈ ਤੇਰੀ ਨਜ਼ਰ ਮਲਕੂਤ ਮੁਲਕ ਮੇ ਕੋਈ ਸ਼ੈ ਨਹੀਂ ਵੋ ਜੋ ਤੁਝ ਪੇ ਆਇਆ ਨਹੀਂ ਸੁਭਾਨ ਅਸਰ ਰਹਿ ਗਈ ਸੋਹਣਾ ਜ਼ਮਾਨਾ ਉਹਦਾ ਰਹਿ ਗਈ ਮੈਂ ਕੋਈ ਗਿਲਾ ਕੀਤਾ ਨਹੀਂ ਸਮਝ ਆਈ ਤੈਨੂੰ ਮੈਂ ਕੋਈ ਰੁਨਾ ਮੈਂ ਕੋਈ ਵਾਵੇਲਾ ਕੀਤਾ ਹੈ ਮੈਂ ਕੋਈ ਨਾਰਾਏ ਤਕਬੀਰ ਨਾਰਾਏ ਰਿਸਾਲਤ ਨਾਰਾਏ ਬਾਗੀ ਨਾਰਾਏ ਹੈਦਰੀ ਸੁਣੋ ਮੈਂ ਆਪਣੀ ਤਕਰੀਰ ਖਤਮ ਵੱਲ ਲੈ ਕੇ ਜਾ ਰਿਹਾ ਸਿਰਫ ਇੱਕ ਨੁਕਤਾ ਦੱਸਣਾ ਤੈਨੂੰ ਉਬਈ ਇਬਨੇ ਕਾਬ ਦੀ ਨਮਾਜ਼ ਇੱਕ ਕੱਲੇ ਦੀ ਮੌਲਾ ਸ਼ੇਰੇ ਖੁਦਾ ਦੀ ਨਮਾਜ਼ ਕੱਲੇ ਦੀ ਉਸ ਛੱਡੀ ਨਹੀਂ ਉਹਦੀ ਜਵਾਬ ਤਲਬੀ ਹੋ ਗਈ ਉਸ ਛੱਡੀ ਨਹੀਂ ਉਹਦੀ ਜਵਾਬ ਤਲਬੀ ਹੋ ਗਈ ਇਸ ਛੱਡ ਦਿੱਤੀ ਇਹਨੂੰ ਆਖਿਆ ਹੀ ਕੁਝ ਨਹੀਂ ਇਹਨੂੰ ਆਖਿਆ ਹੀ ਕੁਝ ਨਹੀਂ ਹੁਣ ਅਗਲੀ ਗੱਲ ਸੁਣ ਹੁਣ ਅਗਲੀ ਗੱਲ ਆਖਰੀ ਆਖਰੀ ਬਾਤ ਸੁਣੀ ਗੌਰ ਨਾਲ ਤਾਂ ਕਿ ਪਤਾ ਲੱਗ ਜਾਵੇ ਕਿ ਮੇਰੇ ਸੈਯਦੀ ਆਲਾ ਹਜ਼ਰਤ ਨੇ ਜਿਹੜੀ ਇਹ ਗੱਲ ਕਹੀ ਹੈ ਕਿਸੇ ਨੂੰ ਅੱਗੇ ਸਮਝ ਆਈ ਨਹੀਂ ਆਈ ਸਮਝ ਲਓ ਕਿ ਸਾਬਿਤ ਹੋਆ ਕਿ ਜੁਮਲਾ ਫਰਾਇਜ਼ ਫਰੂ ਅਸਲੁਲ ਉਸੂਲ ਬੰਦਗੀ ਇਸ ਤਾਜ ਮਰ ਕੀ ਹੈ ਬਸ ਐਸ ਨੁਕਤੇ ਤੇ ਮੈਂ ਇੱਕ ਆਇਤ ਪੜਾਂਗਾ ਤਕਰੀਰ ਖਤਮ ਕੋਈ ਸਮਝ ਆਈ ਨਹੀਂ ਕਿ ਕੋਈ ਨਾ ਬੋਲੋ ਤਾਂ ਸਹੀ ਹੁਣ ਇਹ ਤਾਂ ਨਹੀਂ ਪੁੱਛਦਾ ਮੁੜ ਸਦਸੋ ਕਿ ਨਾ ਸਦਸੋ ਸੁਣੋ ਇੱਕ ਨਮਾਜ਼ ਉਬਈ ਇਬਨ ਕਾਬ ਦੀ ਇੱਕ ਨਮਾਜ਼ ਮੌਲਾ ਕਾਇਨਾਤ ਦੀ ਹੁਣ ਅਗਲਾ ਮੰਜ਼ਰ ਵੇਖ
تے خلاصہ سن، جماعت ہوئی کھڑی ہے، بولو جماعت، تے جماعت کران والا کون ہے؟ جنہیں مسجد اقصی وچ نبیاں تے رسولاں دی امامت کیتی ہے، حضور آپ مسلے تے کھڑے، حضور آپ مسلے تے کھڑے ہیں. مسئلہ کی ہے نماز دا، کہ جدو نمازی نماز پڑھے او دا منہ کہڑے پاسے ہوئے؟ بولو تو صحیح، کعبے وال، سینہ، بولو. اتنی پابندی تا پا کر لینے تے دھیان کدے والے ہوئے؟ دھیان مسجد دے گارڈراں وال تے ٹی آراں وال، اور کوئی نہ جلے تے مولوی دی سلوار وال. وہ دی گھڑی والا ہے، مولوی نے گھڑی والا دی، مولوی نے گھڑی والا دی، اٹھا رہا جمعیتی ہے مدری نمی پاکی بے آ کیا ہوئے آج نہیں ہر جمعی نمی پاک لے آنے کیا تماشا ہے سینہ چہرہ خشوع خضوع ایک اور گل دسا علماء بیٹھے بریک جا مسئلہ دسا جدو بندہ نماز پڑھتا ہوے حالت قیام وچ ہوے چہرہ او دا کعبے ول سینہ وی کعبے ول تے علماء نو پوچھو نظر کتے ہو بولو نظر کتے ہوے آدے نظر او دی جائے سجدہ تے ہوے کدے تے ہوے بولو کدے تے ہوے جائے سجدہ دا مطلب کی ہے جت سجدہ کرتا ہے نا اے کھڑا ہے کیا اے نہ ہوئے اے چوری ہے مطلب نہ میں نماز پڑھتا ہوں نا حضرت صاحب جنہ کہے بے اخلا ہوں بے اچھا کاری نہیں اچھتی ہے صدقے جامعہ تیری نماز تو بھائی واہ بھائی واہ اے مائیہ جیدے واسطے حکم ہے صحابہ واسطے بھی حکم ہے حضور نماز پڑھا رہے سن تے صحابہ حضور دے پیچھے نماز پڑھ رہے سن نماز پڑھا لی حضور چہرہ انور پھیر لیا تے ایک ودیا اگے اسے کہ یا رسول اللہ صلی اللہ علیہ وسلم حضور اجازت دیو تو میں ایک گل پوچھا پر ماں پوچھ پوچھنے والے تسی دسنا والا میں حضور تسی نماز پڑھ دے ہاں ایں ایک دو باری ہاتھ چایا ہے نہیں سمجھ آئی تھا حضور تسا اپنا دستے مبارک اگے کیتا ہے پھر تھلے کر لیا پھر اگے کیتا پھر اگے کر لیا حضور میں پوچھ سکنا ہے جی کیوں کیتا ہے تے جی حضور فرمانا چاہ تو مینو ویدا پہ آئی ہے کہ تیری جگہ سجدے دی نظر پہ تے جی پوچھی لمن تے پھر جواب سن لو مجھے کیا خبر تھی رکوع کی مجھے ہوش کب تھی سجود مجھے کیا اتنا اچھی میں کیا آخ ہے تو اچھی سبحان اللہ آخ کا اچھا بچوں خوش بلکہ ہونے تک نہیں موقع ہوئے بچوں خوش بلکہ وہ نہیں موقع گھتی بیٹھے بچوں بڑے خوش میں بھی ہے ٹائم ہو گیا ایک گھنٹہ پانچ منٹ ہو گئے ہیں مجھے کیا خبر تھی رکوع کی مجھے ہوش کب تھی سجود کی جنوں جنوں سمجھ آ جاوے پہلی واری میرے نال سن لوے دوجی واری سارے رل کے پڑھ تیرے نقشے پا کی تلاش تھی تیرے نقشے پا کی تلاش تھی جو میں جھک رہا تھا نماز
ٹول لے میرے رسول نماز پڑھا رہے نے نماز پڑھاندیاں اے پیچھے پڑھدے انہاں نوں کی پتا کوئی شریعت تے لگیا ہویا ہے کوئی طریقت لگیا کوئی خشوع وچ کوئی خضوع وچ اے وچے وچے قد نرا تقلبا وجہ کا فی سما شریعت کا حکم کیا کہ نماز پڑھ دیا کوئی بندہ تو ویکھے میرے حضور فرمایا ڈر اس گل تو مت تیری اکھیں دا نور ہی کر انسان بن ساڈے واسطے اے حکم ہے ساڈے واسطے اے حکم ہے جدو یار نہیں والی آڈا ایک واری نہیں تو کئی واری ویکھیا قصہ مختصر دو چار پانچ سات واری ویکھدیاں دوہاں دی آپس وچ گل ہو گئی اس کا سونا اسا ویکھ لیا سمجھ لیا رولا تا قبلے دئیے نا قبلے دئیے تے میں بنانا کہ ہاں تو بنانا پر میں تو کرنا میں بنا دیا رولا تے اتنا ہی بڑی اختصار دا دو رکعت پڑھیاں کتنیاں پڑھیاں گیاں بولو تے وچو گل آ گئی حکم ہوا پھیر دے منہ اللہ تنوں لے جاوے وہ مسجد آپ جا کے دیکھو ہالے انج ہوئے آنا بے قبلہ ادھر ہے تے اللہ فرماویا ادھے منہ کر چاہتے ایتھوں ایں ہونا یہ سوکھا ہے کام کی خیال ہے بھائی بولو اے کام گل سمجھو میں کی کہہ رہے ہیں یار اس پاس ہو گیا قبلہ اللہ فرماوے رخ پھیر چا یہ مسجد اقصا ہے یہ مسجد حرام ہوئے تے جے انج کریا تاں وی سوکھا کام مسجد اقصا ایڈے ایر چڑھدا تو چرک مسجد اقصا ادھر ہے تے بیت اللہ شریف ادھر ہے دو رکعتاں حضور پڑھا لیاں تے منہ کدھر ادھر پہلے کعبہ اول ول وچ آ گیا حکم فرمایا سونیا منہ کر تو جدے پھر مسجد حرام والے منہ میں قبلہ بنائنا کتھے ادھر منہ سمجھ آ گئی کہ کر کے دکھاواں کرنی ہے امامت صرف اتنا پھرنا بھی کوئی کمال نہیں میرا رسول کو پھر کے جو چلیا صفا چار چھ اٹھ دا اے جانے وڈا مول بھی کوئی مینوں نہیں پتا کتنی ہاں مینوں اتنا پتا نماز شروع ہوئی حضور مصلی امامت تے کھڑے اگلا مصلی رخ کدھر ادھر تحویل قبلہ دا حکم آیا حضور پھرے ادھر صحابہ ویکھیا ایک ہی بنیا حیرت ہوئی کسے نے آکھیا حضور دا بان پھڑ لئیے حضور کدے کدے انہاں ویکھیا اے قرآن ہے قصہ نہیں ہے انہاں ویکھیا مو ادھر کعبہ ہے یہ جڑے کھڑے آئے انہاں جو ادھے ہک پاسے ہو گئے بعض کھلوتے رہ گئے انہاں آکھیا نہیں اے جانے اے دا کام جانے اے جو ہویا کل مختار اے جانے اے دا کام جانے ایسا منہ کیتا ہے قبلے وال سارا منہ بھی ادا ہی ہونا چاہیے تو سینا بھی حضور جی مرضی جاؤن یہ اتنے کھڑے رہ گئے جدھر حضور گئے
صحابہ کرام وچ ایک جماعت ایسی انہاں کہا اسا قبلے نو کی کرنا ہے, اسا قبلے نو کی کرنا ہے. میری زندگی بھی عجیب ہے, میری بندگی بھی عجیب ہے, جہاں مل گیا تیرا نقشے پا وہی میں نے. حضور ادھر گئے, جماعت آ گیا دو, جماعت دو تو مراد حصے ہو گئے دو. بولو کتنے حصے ہو گئے, بولو کتنے ہو گئے دو. سلام پھر سرکار رخ انور کیتا, دیکھیا اگر چار صفا میں بطور مثال ڈر کے آدھا متا سویرے آ کے کر دو مولوی نے پاڑا, پر آخر لگا کہڑا بل لانا دونوں. سلام پھر ایک جماعت دا حصہ حضور دے پیچھے, ایک جماعت دا حصہ حضور دے پیچھے, ایک جماعت دا حصہ ادھر ہی منہ کر کے بیٹھے. ہوں سب دا رخ سرکار ہو گیا. حضور فرمایا اچھا بھی یہ دسو نماز پڑھدیا پڑھدیا میں جو بھی کیتا سب نے ویکھیا, سب نے ویکھیا, جڑے ادائی منہ کر کے کھڑے رہنے پہلے تسی دسو بھائی, ادائی منہ کر کے کھڑے رہے ہو تسی دسو تساں کیوں نہ ایویں پھرے. عرض کیتی یا رسول اللہ صلی اللہ علیہ وسلم, حضور جتنا کو علم سانو ہا, جتنا کو علم سانو ہا تیری عطا کردہ شریعت دا او دے مطابق اساں اپنے آپ نو پابند رکھیا کہ این حالتے نماز وچ چہرہ تے سینہ ایک قبلے ولو پھرنا چاہی دا نہیں, اس واسطے اسی اتھے کھڑے رہ گئے. حضور فرمایا ٹھیک, ہاں بھائی تسی دسو تسا کی کیتا. عرض کیتا یا رسول اللہ صلی اللہ علیہ وسلم جے سچ پوچھے تا کیڑا قبلا. اے آقا سبحان اللہ, اٹھتا کیڑا قبلہ تے کیڑا سینہ تے کیڑا چہرہ, او نماز بھی تے تینو ہی ویکھنا تے پڑھنی ہے. ہم بھی ادھر نکل گئے یار, جدھر نکل گیا جماعتوں گیا دو. ہن اے مسئلہ پوچھو تسی قبلہ حسنی صاحب کولو یا کسی اور جید عالم دین کولو, اے تے بعد دی گل ہے. اتھے ہی مسئلہ پیدا ہو گیا, اتھے ہی مسئلہ پیدا ہو گیا بھی یہ جماعتہ جو دو ہوئیاں, ایک نے وجہ ایک بیان کی تھی, دوجہ نے وجہ دوسری بیان کی تھی, ہن انہاں نو نمبر دینے نہیں سمجھ آئی تھی, انہاں نو نمبر دینے میں انہاں وچوں اول کیڑا آیا ہے تے دوم کیڑا ہے, سو بٹا سو والا کیڑا ہے تے پنجا بٹا سو والا کیڑا ہے. اللہ تسی بھی حیران اسو, ہن مقدی مقا دے قرآن دی آیت پڑھتے تے اعلیٰ حضرت او شیر ذہن چ رکھو, مولا علی نے واری تیری نیند پر نماز, وہ بھی اثر جو اعلیٰ قتل کی ہے ثابت ہوا. ایتھوں گڑا پاؤں گا نہیں, ثابت ہوا کہ جملہ فرائض فروع ہیں, اصل الاصول بندگی استاد ورگی ہے. قرآن پڑھا چا آخر کو بولو تو صحیح, وما جعلنا القبلۃ التی کنت علیہا جڑا صاحب ذوق سی وہ سمجھ سی, الا لنعلم من یتبع الرسول
मैं खुलासा करके पंजाबी का तर्जमा करन लगा। फरमाया मेरे हबीब असी ऐन हाल ते नमाज विच किबला दे तब्दील करन दा हुक्म सिवाय इसदे किसे होर वजह तो दिता ही नहीं। असी वेखना चाहते सा इस जमात विचो किबले वाला केड़ा है ते मेरे यार समझ आ गई जे। सैयद आला हज़रत बरकत फाज़िले बरेलवी रहमतुल्लाह ताला अलैह तालीमात नू आप दे अकायद नू आप दे अफकार नू आप दे नज़रियात नू हिस्से जा बनाओ। मौजूदा दौर विच उस शख्स दे ईमान दे महफूज होण दी पक्की जमानत है जिहड़ा सैयद आला हज़रत अकीदे उत्ते कार बन दे। खराब भी तुहानूं पीर कीती खड़ोते ने ते राह भी तुहानूं पीर लाई खड़ोते ने ते हर एक नूं पीर ना मन लिया करो। हर एक नूं जिदा मूंह ही मुच्छां विचों ना लभे ओ मैं एक नूं पुछो ए की ए बंदा है के उद्दा है आला ने जी पहुंची हुई सरकार है। मैं कह रोटी केड़े पासों खांदा है पहुंची हुई सरकार छे छे मुद्रियां लानतिया तेनू पता नहीं जे पांच मुद्रियां पावे हुसन आवे आ ते आमना दा लाल पांच ही पावे आ। हजूर एक मुद्री पाई एदे विच ही हुसन आ गया और कैसा हुसन आप फरमाने जिसका हुसन अल्लाह गया ऐसे प्यारे से मोहब्बत कीजिए और जो न भूलो हम गरीबों को उसकी अपनी आदत कीजिए। आखिरी बात अर्ज करने लगा पीर फड़ो मुरीद होवो शरीयत और तरीकत इत्तबाए सुन्नत इताअत इलाही सच बोलो पूरा तोलो मगर धोखे च ना आ जे। इस दौर विच मैं आले सुन्नत दे इस नाम पर जय्यद आलमे दीन दी सरपरस्ती विच उहनां दे गोड़िआं ते हथ ला के ऐलान करन लगा इज्जत रब दी कसम इस दौर विच अगर खरा और खोटा चच्चा और झूठा अगर इम्तियाज करना चाहुंदा है ओह इम्तियाज दी कसवटी इक्को ही है जिहनूं बरेली दा ताजदार इमाम अहमद रज़ा कहिंदे ने जेड़े पीर दे मुंह ते आला हज़रत दा नां सुन के वट पै जावे जिन्हूं मड़ोल उठे। एक और भी लफ्ज़ आखा चाह जिन्हें सुनदे ही कबज हो जावे उसे इनकबास कहते हैं। आपके लिए कबज कहा मैंने इनकबास कहा। आला हज़रत दा नां सुन के जेड़े पीर दे मुंह ते वट पवे समझो खोटा है समझो खोटा भावे हवा में उड़ता क्यों ना आ जावे। गद्दियां वाले कुत्ते लटके हुए ना गद्दियां वाले च नाहल कोई नहीं। मैनू स्टेज इजाजत दी दवारा मैं दसा गद्दियां की ने ते गद्दियां वाले की ने। जितना गद्दियां वाला गंदा किता ना काम इतना किसे नहीं किता। गद्दी वही तो गंदी वही सिर्फ मूंह दा फर्क पै गया। इज्जतां अजमतां वकार सब आमना दे लाल नाल ले लावर पिलर से जिसको जो मिला उनसे मिला बकती है कौनैन में नेमत रसूल अल्लाह। इमाम अहले सुन्नत फाज़िल बरेलवी रहमतुल्लाह ताला ले आप दी पाकीज़ा तालीमात तो अगर कोई अमली तौर ते इनकार करे एतकादी तौर ते इनकार करे समझो बदअकीदा है खुब से बातें
ਇੱਕੋ ਹੀ ਮਿਆਰ ਆਲੇ ਸੁਨਤ ਕਾ ਹੈ ਬੇੜਾ ਪਾਰ, ਆਲੇ ਸੁਨਤ ਕਾ ਹੈ, ਬੋਲੋ ਆਲੇ ਸੁਨਤ ਕਾ ਹੈ ਬੇੜਾ ਪਾਰ, ਅਸਹਾਬੇ ਹਜ਼ੂਰ ਨਜ਼ਮ ਹੈ ਔਰ ਨਾਉ ਹੈ ਇਤਰਤ ਰਸੂਲੁੱਲਾਹ ਕੀ, ਔਰ ਅਗਲੀ ਬਾਤ ਹਮ ਰਸੂਲੁੱਲਾਹ ਕੇ, ਬੋਲੋ ਹਮ ਰਸੂਲੁੱਲਾਹ ਕੇ, ਜੰਨਤ ਰਸੂਲੁੱਲਾਹ ਕੀ। ਅੱਲਾਹ ਤਾਲਾ ਮੇਰੇ ਕਹੇ ਹੋਏ ਕਲਮਾਤ ਮੁਹੱਬਤ ਨੂੰ ਤੁਹਾਡੀ ਸਮਾਤ ਦੇ ਨਾਲ ਸਾਥਾਂ ਨੂੰ ਬਾਰਗਾਹੇ ਜ਼ੁਲ ਜਲਾਲ ਵਿੱਚ ਸ਼ਰਫ ਕਬੂਲੀਅਤ ਅਤਾ ਫਰਮਾ ਕੇ ਸਾਨੂੰ ਸਭ ਨੂੰ ਦੀਨੋ ਦੁਨੀਆ ਦੀਆਂ ਆਸਾਨੀਆਂ ਫਰਾਵਾਨੀਆਂ ਔਰ ਕਾਮਰਾਨੀਆਂ ਅਤਾ ਫਰਮਾਏ। ਵਸੱਲੱਲਾਹੁ ਤਾਲਾ ਅਲਾ ਹਬੀਬਿਲ ਆਲਾ ਸੈਯਦਨਾ ਮੌਲਾਨਾ ਮੁਹੰਮਦ ਵਅਲਾ ਆਲਿਹਿ ਵਅਸਹਾਬਿਹਿ ਵਅਹਲਿ ਬੈਤਿਹਿ। ਮਾਸ਼ਾਅੱਲਾ ਹਜ਼ਰਤ ਬਾਬਾ ਫਰੀਦੁੱਦੀਨ ਗੰਜਸ਼ਕਰ ਰਹਿਮਤੁੱਲਾਹ ਅਲੈਹ ਕਾ ਫੈਜ਼, آپ نے صرف ملاحظہ نہیں فرمایا بلکہ یقیناً آپ کو حاصل ہوا ہے۔ تو اب ہمارے اگلے مہمان آپ کے سامنے جلوہ گر ہیں، پرنور چہرہ، علوم عصریہ کے ماہر، علوم دینیہ کے فاضل، محقق کے وقت حضرت علامہ مولانا پروفیسر محمد رضوان غزالی صاحب۔ آپ پروفیسر ہیں گورنمنٹ کالج کوٹ ادو اور پورے ملک میں آپ خطابات فرماتے ہیں، بہت علمی، ادبی، روحانی شخصیت ہیں۔ یقیناً جس طرح حضرت قاضی صاحب کے خوبصورت جملوں سے آپ محظوظ ہوئے، اسی طرح آپ حضرت قبلہ پروفیسر صاحب کی باتوں سے بھی محظوظ ہوں گے۔ اور یہ یاد رکھیں، سونا تو ہوتا ہے انشاءاللہ، ویسے بھی ہماری محفل اتنی لمبی نہیں ہوتی کہ ساری رات جاری رہے، انشاءاللہ 12:30 تک دعا ہو جائے گی اور 5-6 آپ کو سونے کے مل جائیں گے۔ تو جاگ کر سنیں، نعرہ تکبیر، نعرہ رسالت، استان عالیہ پیر دی بہنی شریف تشریف لائے، پیر طریقت رہبر شریعت، آج کی اس بزم کے صاحب صدر عزت ماب جناب پیر سید قاسم علی شاہ صاحب کاظمی مشہدی، حضرت بری امام سرکار کے لخت جگر، اور حضرت سیدنا امام موسیٰ کاظم کی اولاد امجاد جناب سید قاسم علی شاہ صاحب، آپ کی زیر صدارت میں دعوت خطاب دیتا ہوں عزت ماب جناب پروفیسر رضوان غزالی صاحب، آپ کے نعروں کی گونج میں تشریف لائیں اور خطاب لاجواب سے ہمیں مستقبل۔